ਸੰਤ ਬਾਬਾ ਕਰਤਾਰ ਸਿੰਘ ਜੀ ਪੈਰੋ ਮਾਜਰੇ ਵਾਲਿਆਂ ਦੀ ਅਪਾਰ ਕਿਰਪਾ ਸਦਕਾ ਗੁਰਦੁਆਰਾ ਸ਼੍ਰੀ ਚੰਡਾ ਸਾਹਿਬ ਪਡਿਆਲਾ ਕੁਰਾਲੀ ਵਿਖੇ ਰੋਜ਼ਾਨਾ ਲੰਗਰ ਤਿਆਰ ਹੁੰਦਾ ਹੈ ਅਤੇ PGI ਲਈ ਰੋਜ਼ਾਨਾ ਲੰਗਰ ਦੀ ਸੇਵਾ ਜਾਂਦੀ ਹੈ ਅਤੇ ਇਹ ਸੇਵਾ ਸਰਦਾਰ ਗੁਰਮੀਤ ਸਿੰਘ ਸੋਢੀ ਜੀ ਦੇ ਸਹਿਯੋਗ ਸਦਕਾ ਕੀਤੀ ਜਾ ਰਹੀ ਹੈ। ਚਾਹੋਗੇ ਕਿ PGI ਹੈ ਔਰ ਜਿਸ ਤਰੀਕੇ ਨਾਲ ਲੰਗਰ ਦੀ ਸੇਵਾ ਜਿਹੜੀ ਹੈਗੀ ਆ ਬੜੀ ਸ਼ਰਧਾ ਦੇ ਨਾਲ ਨੂਣ ਵਾਲੇ ਚੌਲ ਅੱਡ ਆ ਮਿੱਠੇ ਚੌਲ ਅਲੱਗ ਆ। ਪਰਮਾਤਮਾ ਮਿਹਰ ਕਰੇ ਜੀ ਬਹੁਤ, ਇਹ ਤਾਂ ਸੇਵਾ ਐਡੀ ਮੈਂ ਕਹਿੰਦਾ ਬੰਦਾ ਸੋਚ ਨਹੀਂ ਸਕਦਾ ਜੀ, ਨਹੀਂ ਤਾਂ ਇੱਥੇ ਇੰਨਾ ਮਤਲਬ ਮਹਿੰਗਾਈ ਹੈ। ਦੇਖੋ ਇਹ ਤਾਂ ਸੇਵਾ ਇੰਨੀ ਵਧੀਆ, ਪਰਮਾਤਮਾ ਬਸ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਜੀ। ਔਰ ਜਿਸ ਤਰੀਕੇ ਦੇ ਨਾਲ ਆਪਾਂ ਦੇਖ ਸਕਦੇ ਹੈਗੇ ਹਾਂ ਕਿ ਅੱਜ ਦਾ ਜਿਹੜਾ ਸਿਨੈਰੀਓ ਆ ਜਿਹਦੇ ਵਿੱਚ ਪਰਮਾਤਮਾ ਦੀ ਓਟ ਆਸਰਾ ਲੈ ਕੇ ਇਹ ਅਰਦਾਸ ਕਰਕੇ ਔਰ ਗੁਰਦੁਆਰਾ ਝੰਡਾ ਸਾਹਿਬ ਜਿਹੜਾ ਕਿ ਲੰਬੇ ਸਮੇਂ ਤੋਂ ਸੇਵਾਵਾਂ ਦਾ ਕੇਂਦਰ ਬਣ ਕੇ, ਕਿਉਂਕਿ ਬਹੁਤ ਸਮੇਂ ਤੋਂ ਪਹਿਲਾਂ ਤੋਂ ਇਹਨਾਂ ਨੇ ਇਹ ਸਟਾਰਟ ਕੀਤੀ ਆ। ਹਾਂਜੀ ਹਾਂਜੀ ਜੀ, ਬਹੁਤ ਇਹਨਾਂ ਦਾ ਜੀ ਪਰਮਾਤਮਾ ਇਹਨਾਂ 'ਤੇ ਮਿਹਰ ਰੱਖੇ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਜੀ। ਹਾਂਜੀ ਬਹੁਤ ਅੱਛਾ ਲੱਗ ਰਿਹਾ ਜੀ। ਕਹਾਂ ਸੇ ਆਪ ਲੋਕ? ਪੰਜਾਬ ਸੇ। ਸੰਤ ਬਾਬਾ ਕਰਤਾਰ ਸਿੰਘ ਮਹਾਰਾਜ ਨੇ ਅਰਦਾਸ ਨੂੰ ਬਚਨ ਕਰਿਆ ਸੀ ਵੀ ਆਪ ਜੀ ਨੂੰ ਛੇਵੇਂ ਪਾਤਸ਼ਾਹੀ ਦਾ ਸਥਾਨ ਦੇਵਾਂਗੇ। ਉਹ ਸਥਾਨ ਫਿਰ ਗੁਰਦੁਆਰਾ ਝੰਡਾ ਸਾਹਿਬ ਨੇੜੇ ਪਿੰਡ ਪੰਡਿਆਲਾ ਨੇੜੇ ਕਰਾਲੀ ਉਹ ਸਥਾਨ ਦਿੱਤਾ। ਮਹਾਂਪੁਰਸ਼ ਉਦੋਂ ਆਪ ਕਿਰਪਾ ਕਰਦੇ ਹੁੰਦੇ ਸੀ ਵੀ ਆਪਾਂ ਰੋਡਾਂ 'ਤੇ ਲੰਗਰ ਲਾਇਆ ਕਰਨੇ ਹਾਂ ਜੀ, ਜਿੱਥੇ ਦੁਖੀ ਹੈ ਉਹਨਾਂ ਵਾਸਤੇ ਲੰਗਰ ਲਾਉਣੇ ਆ, ਇਹ ਸੇਵਾ ਕਰਨੀ ਹੈ ਜੀ। ਅਤੇ ਦਾਸ ਨੇ ਫਿਰ ਕੋਸ਼ਿਸ਼ ਮਹਾਰਾਜ ਨੇ ਕਰਾਈ, ਅਸੀਂ ਕਰੋਨਾ ਟਾਈਮ 'ਤੇ ਦੋ ਟਾਈਮ ਲਾਇਆ ਸੀ, ਹੁਣ 1 ਵਜੇ ਤੋਂ ਲੈ ਕੇ 2:30 ਵਜੇ ਤੱਕ ਫਿਕਸ ਟਾਈਮ ਹੈ ਜੀ, ਲਗਾਤਾਰ ਜਾਂਦੇ ਹਾਂ, ਕੋਈ ਛੁੱਟੀ ਨਹੀਂ ਕਰਦੇ। ਹਰ ਰੋਜ਼ ਗੁਰਦੁਆਰਾ ਝੰਡਾ ਸਾਹਿਬ ਨੇੜੇ ਕੁਰਾਲੀ ਪੰਡਿਆਲਾ ਪਿੰਡ ਹੈ ਜੀ, ਉੱਥੋਂ ਚੱਲਦਾ ਜੀ। ਬੀਬੀਆਂ ਸਵੇਰੇ ਅੰਮ੍ਰਿਤ ਵੇਲੇ 4 ਵਜੇ ਆ ਜਾਂਦੀਆਂ ਜੀ, ਉਹ ਪ੍ਰਸ਼ਾਦੇ ਬਣਾਉਂਦੀਆਂ ਅਤੇ ਲੰਗਰ ਤਿਆਰ ਸਾਡੇ ਬੰਦੇ ਜਿਹੜੇ ਉਹ ਕਰਦੇ ਜੀ, ਬੰਦੇ ਬਹੁਤ ਜ਼ਿਆਦਾ ਰੱਖੇ ਹੋਏ ਲੰਗਰ ਤਿਆਰ ਕਰਨ ਵਾਸਤੇ। ਗੁਰਦੁਆਰਾ ਸਤਿਕਾਰਸਰ ਸਾਹਿਬ ਖਰੜ ਜੋ ਕਿ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਪੈਰੋਂ ਮਾਜਰੇ ਵਾਲੇ ਦੀ ਅਪਾਰ ਕਿਰਪਾ ਸਦਕਾ ਇੱਥੇ ਸੇਵਾ ਚੱਲ ਰਹੀ ਹੈ ਅਤੇ ਸੋਢੀ ਸਾਹਿਬ ਬਹੁਤ ਹੀ ਤਨੋ ਮਨੋ ਇੱਥੇ ਆਪਣੀ ਸੇਵਾਵਾਂ ਦੇ ਰਹੇ ਨੇ। ਇਸ ਦੇ ਨਾਲ ਨਾਲ ਗੁਰਦੁਆਰਾ ਸ਼੍ਰੀ ਝੰਡਾ ਸਾਹਿਬ ਪਡਿਆਲਾ ਕੁਰਾਲੀ ਜਿੱਥੋਂ ਕਿ ਰੋਜ਼ਾਨਾ 2 ਟਾਈਮ ਪਿਛਲੇ 20 ਸਾਲਾਂ ਤੋਂ PGI ਦੀ ਲੰਗਰ ਦੀ ਸੇਵਾ ਜਾਂਦੀ ਹੈ। ਸਾਡੀ ਟੀਮ ਨੇ ਇੱਥੇ ਮਾਤਾ ਜੀ ਨਾਲ ਗੱਲਬਾਤ ਕੀਤੀ ਜਿਨ੍ਹਾਂ ਨੇ ਸਾਨੂੰ PGI ਵਿਖੇ ਚੱਲ ਰਹੀ ਲੰਗਰ ਸੇਵਾ ਬਾਰੇ ਜਾਣਕਾਰੀ ਪਾਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆ, ਸੰਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਜਦੋਂ ਵੀ ਸਾਨੂੰ ਬਖਸ਼ਿਸ਼ ਕੀਤੀ, ਕਿਰਪਾ ਕੀਤੀ, ਉਹਨਾਂ ਨੇ ਜਦੋਂ ਵੀ ਸਾਡੇ ਨਾਲ ਬਚਨ ਹੁੰਦੇ ਸੀ ਹਮੇਸ਼ਾ ਹੀ ਮਹਿਮਾ ਉਸ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਸੇ ਪਾਤਸ਼ਾਹੀਆਂ ਦੀ ਉਹ ਕਰਦੇ ਸੀ। ਉਹਨਾਂ ਦੀ ਪ੍ਰੇਰਣਾ ਦੇ ਸਦਕੇ, ਉਹਨਾਂ ਦੀ ਬਖਸ਼ਿਸ਼ ਦੇ ਸਦਕੇ ਸਾਨੂੰ ਉਹਨਾਂ ਨੇ ਕਿਹਾ ਵੀ ਜਦੋਂ ਵੀ ਲੋੜਵੰਦ ਇਨਸਾਨ ਹੁੰਦੇ ਨੇ ਉਹਨਾਂ ਦੀ ਸੇਵਾ ਦੇ ਵਿੱਚ ਚੱਲਦੇ ਰਹਿਣਾ, ਅਤੇ ਇਸੇ ਤਰ੍ਹਾਂ ਕਿਰਪਾ ਹੋਈ, ਬਖਸ਼ਿਸ਼ ਹੋਈ। ਇਹ ਝੰਡਾ ਸਾਹਿਬ ਛੇਵੀਂ ਪਾਤਸ਼ਾਹੀ ਦਾ ਇਤਿਹਾਸ ਗੁਰਦੁਆਰਾ ਹੈ ਅਤੇ ਇੱਥੇ ਜਦੋਂ ਦੇਖਿਆ ਵੀ ਇਲਾਕੇ ਦੇ ਵਿੱਚ ਬਖਸ਼ਿਸ਼ ਹੋਈ, ਸੰਗਤਾਂ ਦਾ ਸੰਯੋਗ ਅਤੇ ਸਾਰੇ ਇਲਾਕੇ ਦੀ ਸੰਯੋਗ ਦੇ ਨਾਲ ਇੱਥੋਂ ਲੜੀ ਵੀ ਚੱਲਦੀ, ਗੁਰੂ ਗ੍ਰੰਥ ਸਾਹਿਬ ਦੇ ਪਾਠਾਂ ਦੀ ਲੜੀ ਚੱਲਦੀ ਹੈ। ਜਦੋਂ ਇੱਕ ਪਾਠ ਰੱਖਿਆ ਜਾਂਦਾ ਫਿਰ ਤੀਸਰੇ ਦਿਨ ਦੂਸਰੇ ਦਾ ਭੋਗ ਪਾ ਕੇ
ਫਿਰ ਹੁੰਦਾ ਆ ਅਤੇ ਇੱਥੋਂ ਹੀ ਲੰਗਰ ਤਿਆਰ ਹੁੰਦੇ ਨੇ। ਲੰਗਰ ਤਿਆਰ ਹੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਭੋਗ ਲੱਗ ਕੇ ਫਿਰ ਉਹ ਪੀਜੀ ਦੇ ਲੰਗਰ ਜਾਂਦੇ ਨੇ। ਇਹ ਸ਼ਹਿਨਸ਼ਾਹ ਬਾਜਾਂ ਵਾਲਿਆਂ ਦੀ ਕਿਰਪਾ ਦੇ ਸਦਕੇ ਲੰਗਰ ਚੱਲਦੇ ਰਹਿਣਗੇ ਅਤੇ ਤੁਸੀਂ ਆਪੇ ਕਿਰਪਾ ਕਰਕੇ ਉਹਨਾਂ ਦੀ ਕਿਰਪਾ ਦੇ ਸਦਕੇ ਲੰਗਰ ਚੱਲ ਰਹੇ ਨੇ। ਇਹ ਸਾਰੀ ਕਿਰਪਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਤੇ ਸੰਤਾਂ ਮਹਾਂਪੁਰਸ਼ਾਂ ਦੀ ਪ੍ਰੇਰਣਾ ਦੇ ਸਦਕੇ ਆ ਅਤੇ ਇਸੇ ਤਰ੍ਹਾਂ ਉਹਨਾਂ ਦੀ ਬਖਸ਼ਿਸ਼ ਹੋਈ ਉਹ ਰੱਬ ਦੇ ਪਿਆਰਿਆਂ ਨੇ। ਬੇਅੰਤ ਸਿੰਘ ਜੀ ਸੀਗੇ ਜੋ ਇਹਨਾਂ ਨੇ ਜਦੋਂ ਕਲੋਨੀ ਕੱਟਣ ਲੱਗੇ ਉਹਨਾਂ ਨੇ ਸਾਨੂੰ ਇੱਕ ਗੁਰਦੁਆਰਾ ਸਤ ਕਰਤਾਰ ਜੋ ਬਣਾਇਆ ਇਹ ਸੰਤਾਂ ਮਹਾਂਪੁਰਸ਼ਾਂ ਦਾ ਡੇਰਾ ਖੈੜ ਲਾਂਡਰਾ ਰੋਡ ਦੇ ਉੱਤੇ ਉਹਨਾਂ ਦੀ ਕਿਰਪਾ ਦੇ ਸਦਕੇ ਇੱਥੇ ਹਰ ਮਹੀਨੇ ਸੰਗਰਾਂਦ ਮਨਾਈ ਜਾਂਦੀ ਆ। ਇੱਥੇ ਅੱਜ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਕੀਰਤਨ ਅਤੇ ਚੱਲ ਰਿਹਾ ਸ਼ਬਦ ਦਾ ਕੀਰਤਨ ਦਾ ਲੰਗਰ ਚੱਲ ਰਿਹਾ ਅਤੇ ਉਸ ਤੋਂ ਉਪਰੰਤ ਜੋ ਵੀ ਆਪਣਾ ਗੁਰੂ ਮਹਾਰਾਜ ਜੀ ਦਾ 20 ਰੁਪਏ ਦਾ ਚਲਾਇਆ ਸੱਚਾ ਸੌਦੇ ਦਾ ਲੰਗਰ ਆ ਉਹ ਵੀ ਚੱਲਦਾ। ਇੱਥੇ ਵੀ ਆਸੇ ਪਾਸੇ ਸੰਗਤਾਂ ਦੇ ਸੰਯੋਗ ਦੇ ਨਾਲ ਚੱਲ ਰਿਹਾ ਆ ਅਤੇ ਪਰਮਾਤਮਾ ਦੀ ਕਿਰਪਾ ਹੋਊਗੀ, ਬਖਸ਼ਿਸ਼ ਹੋਊਗੀ ਕਿਸੇ ਨਾ ਕਿਸੇ ਟਾਈਮ। ਅੱਜ ਸਥਾਨ ਜੇ ਛੋਟਾ ਜਦੋਂ ਉਹਨਾਂ ਦੀ ਕਿਰਪਾ ਹੋਊਗੀ, ਬਖਸ਼ਿਸ਼ ਹੋਊਗੀ। ਜਿਸ ਤਰ੍ਹਾਂ ਸੰਗਤਾਂ ਨੂੰ, ਇਲਾਕੇ ਦੀਆਂ ਨੂੰ, ਸ਼ਹਿਰਦਿਆਂ ਨੂੰ ਲੋੜ ਆ ਵੀ ਗੁਰਦੁਆਰਾ ਵੱਡਾ ਬਣੇ, ਕਿਰਪਾ ਹੋਊਗੀ, ਬਖਸ਼ਿਸ਼ ਹੋਊਗੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਸਮੇਂ ਦੇ ਅਨੁਸਾਰ ਵੱਡਾ ਵੀ ਬਣੂਗਾ, ਮਹਾਰਾਜ ਜੀ ਦੀ ਕਿਰਪਾ ਹੋਊਗੀ। ਇਹ ਸਾਰੀ ਪ੍ਰੇਰਣਾ ਸਾਰਾ ਕੁਛ ਸੰਤ ਬਾਬਾ ਕਰਤਾਰ ਸਿੰਘ ਜੀ ਦੀ ਕਿਰਪਾ, ਦਸ਼ਮੇਸ਼ਗੜ੍ਹ ਭੈਰੋ ਮਾਜਰੇ ਵਾਲਿਆਂ ਦੀ ਸਾਰੀ ਜੋ ਸਾਡੇ ਕੋਲ ਅੱਜ ਬਖਸ਼ਿਸ਼ ਆ ਉਹਨਾਂ ਦੀ ਕਿਰਪਾ ਦੇ ਸਦਕੇ। ਪਰ ਉਹਨਾਂ ਦੀ ਇੱਕੋ ਹੀ ਕਿਰਪਾ ਬਖਸ਼ਿਸ਼ ਦੇ ਸਦਕੇ ਉਹਨਾਂ ਨੇ ਕਿਹਾ ਸੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਆਸੇ ਪਾਸੇ ਕਿਤੇ ਵੀ ਭਟਕਣਾ ਨਹੀਂ, ਕਿਸੇ ਦਰ 'ਤੇ ਨਹੀਂ ਜਾਣਾ। ਇਹ ਜੋ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਅਤੇ ਉਹ ਮੰਗ ਮੰਗੀਆਂ ਮੁਰਾਦਾਂ ਪਾਉਂਦਾ। ਇਸ ਕਰਕੇ ਜੋ ਵੀ ਸਾਰੇ ਭਾਈਆਂ ਬੀਬੀਆਂ ਨੂੰ ਸਾਧ ਸੰਗਤ ਨੂੰ ਹੱਥ ਬੰਨ ਕੇ ਬੇਨਤੀ ਆ, ਸਾਰੇ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਦੇ ਵਿੱਚ ਆਓ, ਮੰਗ ਮੰਗੀਆਂ ਮੁਰਾਦਾਂ ਪਾਓ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।